जी अस्सलाम वालेकुम दोस्तों, मैं थोड़ा वीरपुरा आसिफ अली पिजन ब्लॉग तुम देख रहे हो तो अपना यूट्यूब चैनल सब चढ़ते पंजाब वाले वीरपुरा हूँ सत श्रीकाल तो लेंदे पंजाब वाले अस्सलाम वालेकुम जी। अज असी बहुत अच्छे लीजेंड उस्तादा को आए हैं तो इन्हां नाल अज साडा गलबात करन दा बहुत अच्छा मकसद मेन मकसद ये वे कि सुलेमान जट साहब बाबा उन्हां बारे पुछना चाहते हैं। ठीक है, इंडिया चो कि जगह तो उठ के आए, इत्थे पाकिस्तान पंजाब च कि जगह तो वसे, तो कबूतर कि लैके आते, कि कबूतर उन्होंने कोल है, किड़िया रंगा दे सी, किथे किथे उन्हें शौक किया। ठीक है, वह सारी गल्लां दी रोशनी उस्ताद होरी सानूं दसणगे तो सारा तारफ उस्ताद होरां को तुहानूं कराने। अस्सलाम वालेकुम। वालेकुम अस्सलाम उस्ताद जी। सुलेमान जट के बारे सारी मालूमात लैण के हवाले नाल जी, इंडिया चो चढ़दे पंजाब चो कित्थों आए तो लेंदे पंजाब कि जगह तो उन्होंने आके रिहायश की, सारे कबूतरों का की सिस्टम है, सारा कुछ तो पता ही तो पूछना चाहते हैं जी। बिस्मिल्लाह रहमान रहीम। दोस्तों और लो फ्लायर दे मेरे साथियों, क्योंकि अगे असं इंटरव्यू करते हैं चैनल वाले आए मगर अज एक मरूसी तो ना, लेकिन मैं इन्होंने एक गल कही कि मेरे नालों भी ज़्यादा बेहतर तो वैसे बहुदलदार ही दस सकता, तमाम जिन्नी मेरी मालूमत वो मैं इन्हों जरूर दसागा। बाबा सुलेमान जट किसी तारफ का मोहताज नहीं जी। चक नंबर 188-12L तहसील चीचावतनी जिला साहिवाल जी बिल्कुल महाजर होके इतने आके आबाद होया जी बिल्कुल। हिंदुस्तान चु सुन लो दू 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 अगे इन्हों का कभी जिक्र नहीं होया, इंडिया के हिंदुस्तान च मिडू मानिक चकसी तहसील फरीदकोट जिला फिरोजपुर जी। मिडू मान चकसी वो तहसील फरीदकोट लगती से उन्होंने तो जिला फिरोजपुर लगता सी जी। बाबा सुलेमान जट ये उतों मतलब है महाजर हो के 188-12L चीचा वतनी से आबाद होए ने। इस वास्ते ये तो किसी तौरफ के मोहताज नहीं। मेरी नज़र च जिहड़ी मेरी मुशाहदा हुंदा, मैं कभी एवें किसी की खुशामद भी नहीं करता हुंदा ते किसी की पगड़ी भी मैं नहीं उछालदा जी। बाबा हैदर जट जिहड़े लैजेंड उस्ताद ने जिहड़े ऐसे पैदा नहीं हुंदे जी, उन्हां विचों दा शुमार सी जी। बाबा हैदर जट बहुत बड़ा उस्ताद सी और बहुत कारीगर उस्ताद सी जी। बाबा सुलेमान जट जिहड़ा सी कबूतर तो बहुत अच्छे सी, कबूतर अच्छे सी तो खुद ही फैसला कर रही दवाई विशवा का एडा कायल नहीं सी ना नुस्खिया का एडा कायल वक्त ही साथ दे सका। इस वास्ते नहीं, हैदर तो पूरा मुकम्मल तौर पर उस्ताद सी जी, कोई शक वाली बात नहीं। मगर ये जटा वाले कबूतर जोड़े मशहूर होए ने, होर कोई बंदे जटा वाले नहीं कबूतर कह सकते, ये जट जोड़े से इन्हों के नाते मनसूब होए ने, जोड़े हैदर वाले और सुलेमान वाले कबूतर, यही कबूतर जटा वाले जी बिल्कुल। अच्छा, इन्हों कबूतर जो हूँ अगर मैं तेन सच्ची जी सही हकीकत मुशाहदे दसा गल जी कि पाकिस्तान पंजाब दे विच हिंदुस्तान में पंजाब शौक सी, पाकिस्तान में पंजाब शौक सी हाँ जी। बाकी तो हूँ बाद जो दूसरे जिले ने बाद देखो देखी आए ने, पहला शौक ही दोनों पाकिस्तान हिंदुस्तान पाकिस्तान च भी पंजाब शौक सी, हिंदुस्तान भी पंजाब शौक हाँ जी। इन जी चीज़ मैं समझदा भी सादगी, अगर सादगी वाल देखा जाए तो इन्हों सादगी वाला कोई बंदा शायद हो मेरे नज़र नहीं है जी। जे इन्हों के कबूतर वाल देखिए तो शायद वह कबूतर अगर किसी को हुण है तो उन्होंने हराना इदा ही है जिमें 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 हिंदुस्तान में फतेह कर लैन या चीन फतेह कर लैन। इन्हों के जेडे कबूतर सी ये शायद कोई बंदा बाउदलदार तो सिवा जी शायद कोई बंदा ना दस सके भी ये कबूतर इन्हों को केड़े सी। अच्छा, बाबे सुलेमान वाले कह लेना, हैदर वाले कहना, बड़ी आसान बात है जी। लेकिन तफसील और तशरीह करनी जी भी जेडे कबूतर इन्हें मशहूर होए ने, इन्हों के जेडे कबूतर मशहूर होए ने, इन्हों का लंडा मशहूर होया, लंडा ब्रीड बहुत अच्छी सी, इन्हों के छांगे बहुत अच्छे सी, इन्हों के लालची ने बहुत अच्छे सी, इन्हों के पड़ोले वाले जी पड़ोले वाले एक नसल थी बड़ी लाजवाब सी जी। इन्हां को ज़्यादा रंगदार कबूतर सी, काले चीने सी, लाल चीने सी, रत्थे डब्बे सी, काले डब्बे सी, कलदुंबे सी, जौंसरे सी जी बिल्कुल। हुण बूरे वाले दे हज़रातां वास्ते मैं गल करांगा कि जेडे कबूतर है अजीज डोगर दे कोल कालकाते होए या कलदुंबे होए या जमील सड्डे को सी ना कबूतर, ये दरअसल ये उन्हां कबूतरां दे असरात ही सी, बाबे सुलेमान दे कोल एक कबूतर इस तरह के बच्चे कढ़दे सी जिद्दां दे कबूतर सीगे जी।
अगर कबूतर होण लोकां दे कोल जिहड़े उड रहे ने पाकिस्तान सब पंजाब सब तो अच्छे उहदे विच बाबे इहनां जट्टां वाले कबूतरां दे हजे तक असरात मौजूद आ जी, वो इस तरह मौजूद आ। बाकी असरात बहुत कम आटे च नमक नज़र आ रहे हैं, मंद वाले भी बहुत नमक नज़र आ रहे हैं, रियासी वाले आटे च नमक बल्कि है ही नहीं जी बिल्कुल। तो जट्टां वाले कबूतरां दे असरात कबूतरां च मौजूद ने पंजाब दे विच जी, जिहड़े कलफ वाली वरायटी आ जां कांतरा वरायटी आ जी, इह बिला शुभा ए कोई शक नहीं ना ए कोई मिलावट आ। हाँ जी, ए कबूतर भी इन्हां जट्टां वाले सी, ए भी इन्हां बाबे वाले कबूतरां च सी। ਉਹ ਇਸ ਤਰ੍ਹਾਂ ਇਹਨਾਂ ਦੇ ਸੀ ਕਿ ਬਾਬੇ ਹੈਦਰ ਦਾ ਇੱਕ ਸ਼ਾਗਿਰਦ ਸੀ ਵਲੀਆ, ਉਹ 86 'ਚ ਰਹਿੰਦਾ ਸੀ। ਅੱਛਾ ਜੀ। ਉਹ ਇੱਕ ਬਾਬੇ ਹੈਦਰ ਦੇ ਕੋਲੋਂ ਕਬੂਤਰ ਲੈ ਕੇ ਆਇਆ ਸੀ, ਉਸਤਾਦ ਦੀ ਹੈਸੀਅਤ ਨਾਲ ਵੀ ਮੇਰਾ ਉਸਤਾਦ, ਉਹਨੇ ਕਬੂਤਰ ਦਿੱਤਾ ਅਤੇ ਉਹ ਕਬੂਤਰ ਇੱਥੇ 86 'ਚ ਉਹਨੇ ਅੱਡੇ ਲਾਇਆ ਅਤੇ ਉਹ ਅੱਛਾ ਉੜਦਾ ਨਹੀਂ ਸੀ ਜੀ। ਉਸ ਵਲੀਏ ਦਾ ਇੱਕ ਭਾਈ ਸੀ, ਉਹਦਾ ਨਾਂ ਸੀ ਫਜ਼ਲ, ਇਹ ਦੋਨੋਂ ਕੌਮ ਦੇ ਮਾਛੀ ਸੀਗੇ ਜੀ। ਉਹ ਰਹਿੰਦਾ 168 ਜਾਂ 68 ਮੋੜ ਜਿਹੜਾ ਚੀਚਾ ਬਦਨ ਰੋਡ 'ਤੇ, ਇੱਥੇ ਰਹਿੰਦਾ ਸੀ। ਇਹ ਫੌਤ ਹੋ ਗਿਆ, ਅੱਲਾ ਦੀ ਕਬਰ 'ਤੇ ਰਹਿਮਤ ਫਰਮਾਏ, ਜਿਹੜੇ ਵੀ ਬੰਦੇ ਫੌਤ ਹੋ ਗਏ ਉੱਥੇ ਬਾਬੀ ਅੱਲਾ ਉਹਨਾਂ ਸਾਰੀਆਂ ਦੀ ਕਬਰਾਂ 'ਤੇ ਰਹਿਮਤ ਫਰਮਾਏ। ਇਹ ਉਦੋਂ ਵਲੀਆ ਬਿਮਾਰ ਹੋਇਆ ਅਤੇ ਇਹਦਾ ਭਾਈ ਇਹ ਫਜ਼ਲ ਮਾਛੀ 68 ਵਾਲਾ, ਇਹ ਉੱਥੇ 86 'ਚ ਗਿਆ ਉਹਦੀ ਤਿਮਾਰਦਾਰੀ ਵਾਸਤੇ। ਉਹਨੇ ਕਿਹਾ ਭਾਈ ਇੱਕ ਕਬੂਤਰ ਆ ਮੇਰੇ ਕੋਲ, ਮੂੰਹ ਖੋਲਦਾ ਉੜਦਾ ਨਹੀਂ, ਬਾਬੇ ਸਾਹਿਬ ਹੈਦਰ ਤੋਂ ਮੈਂ ਲਿਆ ਜੀ ਉਸਤਾਦ ਆਪਣੇ ਤੋਂ ਜੀ, ਅਤੇ ਇਹ ਕਬੂਤਰ ਜਿਹੜਾ ਨਾ ਮੇਰੇ ਕੋਲ ਠੀਕ ਨਹੀਂ ਹੁੰਦਾ, ਮੈਂ ਕੋਸ਼ਿਸ਼ ਬੜੀ ਕੀਤੀ ਹੈ। ਉਹ ਬਾਬੇ ਫਜ਼ਲ ਨੇ ਕਿਹਾ ਯਾਰ ਮੈਂ ਲੈ ਭਾਈ ਮੈਂ ਲੈ ਜਾਂਦਾ ਇਹਨੂੰ ਉੱਥੇ ਆਪਣੇ ਪਿੰਡ 'ਚ, ਅਤੇ ਮੈਂ ਇਹਨੂੰ ਕੋਈ ਸਿੱਧਾ ਪੱਧਰਾ ਕਰਕੇ ਦੇ ਦੇਣਾ ਗਰਮ ਠੰਡਾ ਕਰਕੇ। ਅਤੇ ਉਹ ਫਿਰ ਜਿਸ ਵੇਲੇ ਬਾਬਾ ਫਜ਼ਲ ਲੈ ਆਇਆ ਇੱਥੇ, ਬਾਬਾ ਫਜ਼ਲ ਹੈ ਜਾਕੀ ਦਾ ਪਿਓ ਰਦਾਕ ਜੀ, ਬੜਾ ਰਦਾਕ ਤਾਂ ਇੱਥੇ ਯੂਨੀਅਨ ਕੌਂਸਲ 'ਚ ਮੁਲਾਜ਼ਮ ਆ ਅਤੇ ਚੀਚਾ ਪਤਨੀ, ਉਹ ਤਾਂ ਮਾਰੂਫ ਬੰਦਾ, ਲੇਕਿਨ ਬਾਬਾ ਉਹਦਾ ਉਹਨਾਂ ਦਾ ਵਾਲਦ ਜਿਹੜਾ ਹੈ ਫਜ਼ਲ ਫੌਤ ਹੋ ਗਿਆ ਸੀ ਜੀ। ਉਹਨੇ ਕਬੂਤਰ ਬਲੀਡ ਕੀਤੇ, ਉਹਦੇ 'ਚੋਂ ਕਬੂਤਰ ਸ਼ਾਦੀ ਵਾਲਾ ਪੈਦਾ ਹੋਇਆ ਰਾਣੇ ਮਨਜ਼ੂਰ ਦੀ ਵਿਸਾਤਤ ਨਾਲ ਜੀ। ਸ਼ਾਦੀ ਉਹਦੇ ਬੇਟੇ ਦਾ ਨਾਂ ਸ਼ਾਦ ਸੀ, ਇਸ ਵਾਸਤੇ ਸ਼ਾਦੀ ਵਾਲਾ ਮਸ਼ਹੂਰ ਹੋ ਗਿਆ ਜੀ। ਉਹ ਕਬੂਤਰ ਮਲਕਾਂ ਲਈ ਵਿਆੜੀ ਬਾਦੀ ਛੁੱਟਿਆ, ਬੇਸ਼ੁਮਾਰ ਜਗ੍ਹਾ 'ਤੇ ਜਿੱਤਿਆ ਸੀ, ਇੱਥੇ ਆ ਕੇ ਕਬੂਤਰ ਉਹ ਆਖਰੀ ਟਾਈਮ 'ਚ ਇੱਥੋਂ ਮਿਸ ਹੋਇਆ ਕਬੂਤਰ ਉੱਥੋਂ ਅਸਮਾਨ 'ਚੋਂ ਜੀ। ਉਹ ਚਲਾ ਗਿਆ 66 ਮਾਈਲ 'ਚ ਜੀ, ਉੱਥੇ ਪਾਣੀ ਇੱਕ ਬੰਦਾ ਮੱਝਾਂ ਨੂੰ ਆ ਰਿਹਾ ਸੀ, ਉਹ ਵੀ ਮਾਛੀ ਸੀ ਕੌਮ ਦਾ ਜੀ, ਅਤੇ ਉਹ ਪਾਣੀ ਕਬੂਤਰ ਨੇ ਦੇਖਿਆ ਤਾਂ ਕਬੂਤਰ ਕਿਉਂਕਿ ਕਪੈਸਿਟੀ ਤੋਂ ਜ਼ਿਆਦਾ ਉੜ ਚੁੱਕਾ ਸੀ, ਹਾਰਜ ਤਾਂ ਹੋ ਗਈ 1 ਵਜੇ, ਇਹ ਗੱਲ 3 ਵਜੇ ਦੇ ਕਰੀਬ ਦੀ। ਉਹ ਮੱਝਾਂ ਦਾ ਪਾਣੀ ਦੇਖ ਕੇ ਉਹ 'ਤੇ ਉਤਰ ਗਿਆ, ਉਹਨੇ ਫੜਿਆ ਅਤੇ ਫੜ ਕੇ ਉਹਨੇ ਆਪਣੇ ਨੰਬਰਦਾਰ ਨੂੰ ਰਾਜ਼ੀ ਕਰਨ ਵਾਸਤੇ ਅੱਲਾ ਉਹਦੀ ਕਬਰ 'ਤੇ ਰਹਿਮਤ ਫਰਮਾਏ, ਚੌਧਰੀ ਨਿਆਜ਼ ਅਹਿਮਦ ਗੁਜਰ ਨੰਬਰਦਾਰ ਸਨ 66 ਮਾਈਲ ਦੇ, ਅਤੇ ਉਹਨਾਂ ਨੂੰ ਉਹਨੇ ਮਾਛੀ ਨੇ ਦੇ ਦਿੱਤਾ ਜਾ ਕੇ ਵੀ ਆਹ ਕਬੂਤਰ ਸਰਦਾਰ ਜੀ, ਆ ਕਬੂਤਰ ਡਿੱਗਿਆ ਉੱਥੇ ਪਾਣੀ 'ਤੇ, ਇੱਥੇ ਫੜ ਲਿਆ। ਉਹਨਾਂ ਨੇ ਫੜ ਲਿਆ, ਲੈ ਲਿਆ ਲੈ ਉਹਨਾਂ ਕੋਲੋਂ ਜੀ, ਲੈ ਲਿਆ ਜਿਸ ਵੇਲੇ, ਤਾਂ ਉਹਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਸ਼ਾਦੀਆ ਦਾ ਕਬੂਤਰ ਆ ਜੀ, ਇਹ ਜਿਹੜਾ ਕਾਂਤਰਿਆ ਦਾ ਤਾਂ ਕਲਫ ਵਾਲਿਆਂ ਦਾ ਬੜਾ ਕਬੂਤਰ ਆ, ਇਹਦੇ 'ਚੋਂ ਬਲੀਡ ਹੋ ਜਾਵੇ, ਮੈਂ ਉਹਦੀ ਤਫਸੀਲ ਦੱਸ ਰਿਹਾ ਤੁਹਾਨੂੰ ਜੀ ਜੀ ਬਿਲਕੁਲ। ਉਹ ਫਿਰ ਇਹਨੇ ਆਪਣਾ ਜਿਸ ਵੇਲੇ ਰਾਣੇ ਮਜ਼ਦੂਰ ਉਹਨਾਂ ਨੇ ਕੋਸ਼ਿਸ਼ ਕੀਤੀ ਵਾਪਸੀ ਵਾਸਤੇ ਜੀ, ਅਤੇ ਉਹਨਾਂ ਨੇ ਕਬੂਤਰ ਨਹੀਂ ਦਿੱਤਾ, ਉਹਨੇ ਕਿਹਾ ਮੇਰਾ ਕਬੂਤਰ ਫਲਾਣਾ ਤੁਹਾਡੇ ਕੋਲ, ਉਹ ਦੇ ਲਓ ਤਾਂ ਆਪਣਾ ਲੈ ਜਾਓ ਜੀ। ਉਹ ਤਾਂ ਉਹਨਾਂ ਕੋਈ ਜ਼ਿੰਦਾ ਨਹੀਂ ਸੀ, ਉਹ ਨਾ ਦੇ ਸਕੇ ਤਾਂ ਫਿਰ ਉਹ ਨਿਆਜ਼ ਦੇ ਕੋਲ ਰਿਹਾ, ਮਰਹੂਮ ਦੇ ਕੋਲ। ਉਹ ਚੌਧਰੀ ਨਿਆਜ਼ ਨੇ ਹੀ ਕਬੂਤਰ ਇੱਥੇ ਮੁੰਤਕਿਲ ਕੀਤਾ, ਇਹ ਜਿਹੜਾ ਇਹਨਾਂ ਕੋਲ ਲੱਖਿਆ ਵਰਾਇਟੀ ਜਾਂ ਕਲਫ ਵਾਲੀ ਵਰਾਇਟੀ, ਇਹ ਤਾਂ ਗੁਲਾਮ ਰਸੂਲ ਜਿਹੜਾ ਸੂਲਾ ਸੀ ਉਹ 66 ਮਾਈਲ ਦਾ, ਉਹ ਮਾਛੀ ਸੀ, ਉਹ ਰਿਆਜ਼ ਡੋਗਰ ਨੂੰ ਉਹ ਲਿਆ ਕੇ ਦਿੱਤਾ ਉਹਨੇ। ਰਿਆਜ਼ ਨੇ ਇੱਥੋਂ ਕਬੂਤਰੀ ਸ਼ੇਰ ਦੀ ਮਲਾਈ ਅਤੇ ਇਹ ਕਲਫ ਵਾਲੀ ਅਤੇ ਲੱਖਾ ਪੈਦਾ ਹੋ ਗਿਆ, ਤਾਂ ਉਹਨਾਂ ਦੇ ਅਸਰਾਤ ਹੁਣ ਪੂਰੇ ਪੰਜਾਬ ਦੇ 'ਚ ਹਰ ਬੰਦੇ ਦੇ ਘਰ ਦੇ ਵਿੱਚ ਨੇ, 2 ਆਨੇ ਆ 4 ਆਨੇ ਆ 10 ਪੈਸੇ ਨੇ, ਉੜਦੇ ਵੀ ਉਹ ਹੀ ਕਬੂਤਰ ਜ਼ਿਆਦਾ ਪਏ ਨੇ, ਮਸ਼ਹੂਰ ਵੀ ਉਹ ਹੀ ਕਬੂਤਰ ਨੇ, ਮਗਰ ਉਹ ਜਿਹਨਾਂ ਬੰਦਿਆਂ ਦੀ ਸੀ ਉਹਨਾਂ ਦਾ ਨਾਂ ਲੈਣਾ ਬੰਦੇ ਗੁਰੇਜ਼ ਕਰਦੇ ਨੇ। ਮੈਂ ਤਾਂ ਨਹੀਂ ਇਹਨਾਂ ਨਾਂ ਕਦੇ, ਮੇਰੇ ਕੋਲ ਵੀ ਹੈ ਲੇਕਿਨ ਮੈਂ ਨਾਂ ਨਹੀਂ ਕਦੀ ਲਿਆ ਆਪਣਾ ਵੀ ਮੇਰੇ ਨੇ, ਮੈਂ ਕਹਾਂਗਾ ਜਿਹਨਾਂ ਦੇ ਇਹ ਸੀਗੇ ਇਹ ਉਹਨਾਂ ਦਾ ਨਾਂ ਲੈਣਾ ਜ਼ਰੂਰੀ ਹੈ। ਹੁਣ ਮੇਰਾ ਇੱਕ ਸ਼ਾਗਿਰਦ ਇੱਥੇ ਉਹ ਚੇਅਰਮੈਨ ਬਣਿਆ, ਚੇਅਰਮੈਨ ਕਾਂਤਰਾ ਕਲੱਬ, ਹੁਣ ਖੁਦਾ ਜਾਣੇ ਚੇਅਰਮੈਨ ਕਿੱਦਾਂ ਕਾਂਤਰਾ ਕਲੱਬ ਬਣ ਗਿਆ, ਉਹਨੇ ਕਿੱਥੋਂ ਲੈ ਲਿਆ। ਅਤੇ ਇਸ ਵਾਸਤੇ ਮਤਲਬ ਇਹਦਾ ਹਕੀਕਤ ਨਾ ਕੋਈ ਗੱਲ ਨਹੀਂ, ਨਾਮ ਨਹਾਦ ਹੁੰਦੇ ਬੰਦੇ ਜਿਹੜੇ ਆਪਣੇ ਤੌਰ 'ਤੇ ਐਵੇਂ ਬਣ ਜਾਂਦੇ ਨੇ। ਇਸ ਵਾਸਤੇ ਇਹਨਾਂ ਦੇ ਜਿਹੜੀ ਬਲੀਡ ਆ ਸਭ ਤੋਂ ਮਸ਼ਹੂਰ ਬਲੀਡ, ਇਹ ਜਿਹੜੇ ਕਬੂਤਰ ਕਾਂਤਰੇ ਕਲਫ ਵਾਲੇ ਜਿਹੜੇ ਹੁਣ ਲੋਕਾਂ ਨੇ ਕਬੂਤਰ ਮਿਕਸ ਕਰ ਲਏ ਨੇ, ਇਹ ਬਾਬੇ ਹੈਦਰ ਔਰ ਬਾਬੇ ਸੁਲੇਮਾਨ ਦੀ ਬਲੀਡ ਸੀਗੇ ਜੀ। ਇਹ ਇਹਨਾਂ ਦੇ ਅਬਾਉਜਦਾਦ, ਇਹਨਾਂ ਦੇ ਵੱਡੇ ਜੀ, ਇਹ ਇਹਨਾਂ ਦੇ ਖੁੱਡਿਆਂ 'ਚ ਜੰਮੇ ਪਲੇ ਸੀ ਜੀ। ਇਸ ਵਾਸਤੇ ਇਹਨਾਂ ਦਾ ਨਾਂ ਲੈਣਾ ਹੀ ਸਾਡੇ ਵਾਸਤੇ ਬਾਇਸੇ ਇੱਜ਼ਤ ਆ, ਔਰ ਮੈਂ ਸਮਝਦਾ ਕਿ ਇਹਨਾਂ ਦਾ ਨਾਂ ਜ਼ਿੰਦਾ ਔਰ ਰੋਸ਼ਨ ਰੱਖਣ ਵਾਸਤੇ ਇਹਨਾਂ ਦਾ ਨਾਂ ਲੈਣਾ ਜ਼ਰੂਰੀ ਹੈ ਜੀ। ਇਹ ਤਾਂ ਹੈ ਇਹਨਾਂ ਦੇ ਕਬੂਤਰਾਂ ਦੀ ਗੱਲ। ਜਿਹੜੇ ਇੰਡੀਆ 'ਚੋਂ ਕਬੂਤਰ ਆਏ ਸੀ ਇਹਨਾਂ ਦੇ ਕੋਲ, ਇਹ ਸੀ ਨਵੇਂ ਕਿਲੇ ਵਾਲੇ। ਹੁਣ ਨਵੇਂ ਕਿਲੇ ਦਾ ਸਵਾਲ ਪੈਦਾ ਹੁੰਦਾ ਕਿ ਲੈ ਕੇ ਕੌਣ ਆਇਆ, ਨਾ ਬਾਬਾ ਹੈਦਰ ਲੈ ਕੇ ਆਇਆ, ਨਾ ਬਾਬਾ ਸੁਲੇਮਾਨ ਲੈ ਕੇ ਆਇਆ। ਇਹ ਅਸਲ ਬਾਬਾ ਸੁਲੇਮਾਨ ਦਾ ਇੱਕ ਸ਼ਾਇਦ ਹਕੀਕੀ ਮਾਮਾ ਨਾ ਹੋਵੇ, ਲੇਕਿਨ ਉਹਨੂੰ ਮਾਮਾ ਕਹਿੰਦੇ ਸੀ, ਨਾ ਉਹਦਾ ਸੀ ਜੱਗੂ,
जग्गा या जग्गू कहते से उन्होंने वो सी 170 रामाला तहसील चीचा पतनी दे 170 रामाला वो जग्गू कबूतर पाकिस्तान बनने तो बाद उतो नवे किले वाले कबूतर वो लैके आया रंगदार कबूतर थी रत्ते डब्बे लाल चीने काल कत्ते काल दुंबे एक कबूतर फिर ये बाबे सलमान दे कोल बाबे हैदर दे कोल आए इन्होंने फिर उन्हों का जो कुछ शौकीन हजरात दे नाल उन्हां कबूतर ने की अज तक याद है गल बल्कि सरदार सदीक ने ख्वाहिशदार की सी बाबे सुलेमान नू बाबा एक कबूतर सुलेमान एक कबूतर मैनू इन्हें लालची ना चुंदे एक कबूतर बाबे सुलेमान ने बतौर तोहफा सरदार सदीक नू दिता सी जे जो सरदार को लाल सरे लालची ने कबूतर पैदा हुए ये बाबे सुलेमान वाले कबूतर सी जी। इस वास्ते इंडिया दे जे किले नए किले वाले कबूतर सी बल्कि नए किले वाले तशरीह करा ये बौरी वाले कबूतर सी हिंदुस्तान क्योंकि इंडिया वाले भी सुन रहे ने मैं जरूर गल करांगा कि भई ये हिंदुस्तान दे विच कबूतर बौरीए दे कबूतर सी ते ना लाल क्योंकि किले तो लै के आया सी जगह इस वास्ते इन्हां नूं किले वाले कहिंदे सी कबूतर ये तो है इन्हां दी हिस्ट्री जो बाकी दी गल इन्हां दी जिहड़ी सादगी दी बाबा हैदर तां किसे मशवरे दा किसे उस्ताद कोल पुछण दा किसे गोली दा जां किसे दवाई दा मोहताज नहीं खुद बहुत कारीगर बंदा सी ते बाबा सुलेमान सिद्धा सी कबूतर चंगे सी आपे अंदाजा लालना सी पुता किसी का उड़े उड़े अपना अपना का शाम करूगा छड़ने अल्लाह ना लैके तो वाकई कबूतर जो नवाशी तक उड़े देंगे अपना उड़ूगा जो कोई रात में बैठूगा अपना बैठूगा ये उन्होंने जबानी गल्ला सन जिहड़ियां हकीकत नाल और हकीकत साबित हो जाते कि हकीकत सादी कबूतरबाजी की इस वास्ते मैं एक दफा बाबे सुलेमान को पूछा बाबा जी मेरा कबूतर पानी रोकदा तो मैं की इलाज करा जो मैं सवेरे पानी दे के छड़दा पानी लै आता तो उड़ता भी सही नहीं उन्हें कहा पोते कणक दाने जी पानी नाल मिश्री दे के छड़ी ये बाबे सुलेमान जी तुम भी नोट कर लो जो बंदे सुन रहे हो कि जो कबूतर पानी रोकते हो मैं नहीं कोई नुस्खा छिपा हों लेकिन यह मैंने दसिया बाबे सुलेमान ने मैं नहीं मूजद तो उन्हें मैंने दसिया कि मिश्री कूजा मिश्री कणक के दाने जी पानी जाने लगे तो पहले दे दी तो इंशाल्लाह पानी नहीं रोकता तो वाकई मैं जिस तरह कूजा मिश्री दी तो नौ तक जोर ला के आया तो बिल्कुल पानी का कतरा भी नहीं पोटे इस तरह के सीधे साधे वो शिकारी सी जी सब तो बहुत बड़ा एहसान किया लो की कबर तरह फरमाए वही मैं गल सुना दिया तुम अज सन 1976 मैं एक काल में भी कबूतरी हाजी जहर लखवेरे के कोलों बच्चा से नौजवान से 20,000 की मुल लैके आया काल दुम्बी कबूतरी सफेद अखरी मैं शहर फरीदों मैं गया तो वह देखी कबूतरी मैंने बड़ी पसंद आई जो 20,000 मुल सी अज वह 5,00,000 के बराबर आ तो मैं पहले तो हिम्मत ना की लेकिन मैं क्या यार अपना हाजी साहब ये मैं उदो हाज नहीं उन्हें किया जाद खां एक कबूतरी मैनू बच्चों दे मैं तेन वापस कर देना उन्हें कह लिया जो मैं वह काल दुम्बी सफेद अखदी कबूतर बुरे लाया बुरे लिया के मैं कबूतर ना मलाई ना जी तो वह अंदरों निकल गया दोनों नरमा दी निकल गया कबूतर लगाया सी इतने गला मंडी दे गला मंडी जाके अपनी तह दे बैठ गया तो कबूतरी लापता हो गई पता लगा भी पासको दे गले उत्थे कबूतरी बैठती मैं 2-4 दफा पिछे गया तो ना मैनू पता लग्या 6-7 दिन गुजर गए बड़ा मैं परेशान होया यारों ने बड़ी कीमती कबूतरी सी तो बिला वजह निकल गई हूँ मतलब शक ना अगले कहन पर लुको ली है तो मेरे छोटे भाई शाम के टाइम मैं घर आया तो कह लगे भी कोई बुजुर्ग आए सन एक तो वह कबूतर दे गए थे भी मेरा ना है भी ये जाजी नू दे देना अच्छा और मैं बचपन का ना जाग कट लोग लेंगे जाजी नू दे देना अच्छा। मेरे भाई ने छोटे मैं क्या किदा दे सियानी उम्र के सी बड़ा सफेद रंग का पटका बनया पारे से वजूद दे मैं क्या चलो हूँ बाबा तो बाद मैं पुछूंगा कौन सी मैं कबूतर देखा तो वह कबूतरी हो जी जी मैं तलाश कर रहा वो कबूतरी मैं हैरान हो गया भी ऐसा केड़ा बंदा भी जड़ा है तो मैं पुछता फिरता रहा तो मैनू शाम के टाइम बाबे ना मेरी सुलेमान ना मुलाकात हो गई तो कह लगा पोतो मिल गई सी कबूतरी मैं क्या कि तो मैं घर फड़ा गया जो अपने छोटे भाई तू है नहीं सगा मैं क्या बाबा जी थानू कितों मिली आखिया जोड़ा कबाबा का है शरीफ की ना सदीक कबाबा का ये मुंडिया ने गलिया गोदाम चो गोलिया चो फड़ ली सी तो मैनू किसी ने दसिया भाई जाजी की तो मैनू थोड़ा प्यार आते इस वास्ते मैं क्या मैं उत्थे ना लुकाना लुकाना ना मैं दे दौ मैं उनके घर दे के आवा वो कबूतरी फड़ी तो मेरे घर दे गया मैनू गल भुली नहीं अच्छा अजक बंदा कर दिया ना कोई इस तरह ने होर बेशुमार ऐसा गल् एक मैं होर गल हुई तुम बाबे की सुनावा जी सुनी ना हो बाबा ज्यादा जरा तार सी ना जी ज्यादा बाबे की जिंदगी माछिया के
ਘਰਾਂ ਦੇ ਵਿੱਚ ਗੁਜ਼ਰੀ ਹੈ। ਹਾਂਜੀ ਬਿਲਕੁਲ ਜੀ। ਬੂਰੇ ਵਾਲੇ ਦੇ ਵਿੱਚ ਬਾਬੇ ਦਾ ਸਭ ਤੋਂ ਜ਼ਿਆਦਾ ਤਲਕ ਕਾਲੇ ਸਲੀਮ ਨਾਲ, ਕਾਲਾ ਸਲੀਮ ਬਾਬਟਾ ਬਾਬਲਾ ਚ। ਹਾਂਜੀ ਸਾਡਾ ਦੋਸਤ ਵੀ ਸੀ, ਬਰਖੁਰਦਾਰ ਸੀ, ਭਾਈ ਛੋਟਾ ਸੀ ਸਾਡਾ ਜੀ, ਤੇ ਬੜਾ ਮਹਿਮਾਨ ਨਵਾਜ਼ ਸੀ। ਅਗਰ ਕੋਈ ਕਬੂਤਰ ਬਾਤ ਪੁਰਾਣਾ ਕਿਸੇ ਨੂੰ ਕੋਈ ਦਰ ਨਹੀਂ ਲੱਭਦਾ ਸੀ ਰੋਟੀ ਖਾਣ ਲਈ ਸੌਣ ਲਈ, ਤੇ ਕਾਲੇ ਸਲੀਮ ਦੇ ਘਰ ਚਲੇ ਜਾਂਦਾ ਸੀ ਜੀ। ਇਹ ਹਲਫਨ ਗੱਲ। ਤੇ ਬਾਬੇ ਸੁਲੇਮਾਨ ਨੇ, ਬਲਕਿ ਉਹਦਾ ਬਾਬਾ ਸ਼ਫੀ ਵੀ ਉੱਥੇ ਬਹੁਤ ਅਰਸਾ, ਜਦੋਂ ਆਉਣਾ ਪੰਜ ਬਸ ਸੱਤ ਦੇ ਰਹਿਣ ਜੀ। ਬਾਬਾ ਸੁਲੇਮਾਨ ਉਹਨਾਂ ਦੇ ਘਰ ਖਾਣੀ ਉਹਨਾਂ ਦੇ ਘਰ, ਤੇ ਉਹਨਾਂ ਦੇ ਪਰਦਾ ਪੁਰਦਾ ਕਾਹਦੇ ਹੁੰਦੇ, ਬਜ਼ੁਰਗ ਬੰਦੇ ਸੀ ਤੇ ਬੜੀ ਇੱਜ਼ਤ ਕਰਦੇ ਸੀ, ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ ਬਾਬੇ ਸੁਲੇਮਾਨ ਦੀ। ਤੇ ਉਹ ਬਾਬੇ ਸੁਲੇਮਾਨ ਦੀ ਮੈਂ ਗੱਲ ਜਿਹੜੀ ਸੁਣਾ ਰਿਹਾ ਸੀ ਉਹ ਮੇਰੇ ਹੁਣ ਫਿਰ ਜ਼ਿਹਨ 'ਚੋਂ ਨਿਕਲ ਗਈ ਮੈਨੂੰ ਹੁਣ ਅਸਲ 'ਚ। ਹਾਂ, ਬਾਬੇ ਸੁਲੇਮਾਨ ਨੇ ਮੈਨੂੰ ਗੱਲ ਸੁਣਾਈ ਕਿ ਮੈਂ ਜਾਜੀ ਇੱਕ ਦਫ਼ਾ 66 ਬਾਰਾਂ ਦੇ ਵਿੱਚ ਆਇਆ ਤਾਂ ਉੱਥੇ ਇੱਕ ਮੁੰਦਰ ਮਾਛੀ ਸੀ, ਮੁੰਦਰ ਮਾਛੀ ਸੀ। ਹਾਂਜੀ। ਤੇ ਉਹ ਮੁੰਦਰ ਮਾਛੀ ਨੇ ਮੈਨੂੰ ਕਿਹਾ ਵੀ ਬਾਬਾ ਜੀ ਕੋਈ ਮੈਨੂੰ ਬੱਚਿਆਂ ਵਾਸਤੇ ਕਬੂਤਰ ਦਿਓ। ਅੱਛਾ ਜੀ। ਤੇ ਮੈਂ ਉਹਨੂੰ ਲਾਲ ਚੀਨਾ ਕਬੂਤਰ ਜੀ, ਬਹੁਤ ਅੱਛਾ ਆਪਣਾ ਬਰੀਡਰ, ਸ਼ਾਇਦ ਹੁਣ ਉੱਦਾਂ ਦੇ ਬੰਦੇ ਕਬੂਤਰ ਦਿੰਦੇ ਨਹੀਂ ਵੈਸੇ, ਨਹੀਂ ਦਿੰਦੇ ਜਿੱਦਾਂ ਦੇ ਇਹ ਬੰਦੇ ਸੀਗੇ। ਬਾਬੇ ਸੁਲੇਮਾਨ ਨੇ ਉਸ ਮੁੰਦਰ ਮਾਛੀ ਨੂੰ ਕਬੂਤਰ ਬੱਚਿਆਂ ਵਾਸਤੇ ਦੇ ਦਿੱਤਾ। ਦੋ ਤਿੰਨ ਮਹੀਨੇ ਗੁਜ਼ਰ ਜਾਣ ਤੋਂ ਬਾਅਦ, ਇਤਫਾਕ ਨਾਲ ਬਾਬਾ 66 ਬਾਰਾਂ ਦੇ ਵਿੱਚ ਆਇਆ ਜੀ, ਤੇ ਮੁੰਦਰ ਦੇ ਘਰ ਹੀ ਆਇਆ ਸਿੱਧਾ। ਅੱਛਾ। ਤੇ ਪੁੱਛਣ ਲੱਗਾ ਮੁੰਦਰ ਸੁਣਾ ਬੱਚੇ ਬੱਚੇ ਕਢਾਏ ਆ, ਉਹਨੇ ਕਿਹਾ ਮੈਂ ਤਾਂ ਜੀ ਬਾਬਾ ਜੀ ਕੀ ਤੁਹਾਨੂੰ ਦੱਸਾਂ ਗੱਲ, ਮੇਰੇ ਕੋਲ ਤਾਂ ਕਬੂਤਰ ਪੜ ਗਿਆ, ਉੜ ਗਿਆ, ਘੱਟ ਘੱਟ ਸੀ ਕੀਤਾ ਲੇਕਿਨ ਉੜ ਗਿਆ। ਕਹੀਆ ਬੜਾ ਅਫਸੋਸ ਹੋਇਆ ਕਿ ਤੂੰ ਬੱਚੇ ਵੀ ਨਾ ਕਢਾ, ਚਲੋ ਬੱਚੇ ਕਢਾਏ ਤੇ ਉੜ ਜਾਂਦਾ ਖੈਰ ਸੀ ਜੀ। ਉਹਨੇ ਕਿਹਾ ਬਾਬਾ ਜੀ ਮੈਨੂੰ ਮਾਫ਼ ਕਰ ਦਿਓ। ਉਹਨੇ ਕਿਹਾ ਕੋਈ ਨਹੀਂ, ਮਾਫ਼ੀ ਕਿਹੜੀ, ਕਬੂਤਰ ਹੀ ਇਹਨਾਂ, ਨਹੀਂ ਤਾਂ ਨਾ ਸੀ ਜੀ। ਉਹਨੇ ਮੰਜਾ ਪੂਜਾ ਬਾਬੇ ਨੂੰ ਡਾਹਤਾ, ਸਰਾਣ ਡਾਹਤਾ, ਬਾਬਾ ਲੰਮਾ ਪੈ ਗਿਆ ਉੱਥੇ ਉਹਦੇ ਵਿਹੜੇ ਵਿੱਚ, ਘਰ ਦੇ ਵਿਹੜੇ, 66 ਬਾਰਾਂ ਤਹਿਸੀਲ ਚੀਚਾਵਤ ਨਹੀਂ, ਜ਼ਿਲ੍ਹਾ ਸਾਹਿਬਾਨ। ਉਹ ਬਾਬੇ ਤਾਂ ਨਜ਼ਰ ਮਾਰ ਕੇ ਅਸਮਾਨ ਵੱਲ ਦੇਖਿਆ ਨਾ, ਤਾਂ ਦੋ ਬੱਚੇ ਉਹਨੇ ਉੜਦੇ ਦੇਖੇ ਬਾਬੇ ਸੁਲੇਮਾਨ ਨੇ। ਉਹਨੇ ਕਿਹਾ ਮੁੰਦਰਾ ਆਹ ਬੱਚੇ ਕਿਹਦੇ ਆ ਜਿਹੜੇ ਆ ਦੌੜਦੇ ਉੱਤੇ? ਉਹਨੇ ਕਿਹਾ ਮੇਰਾ ਰਿਸ਼ਤੇਦਾਰੀ ਆ ਨਾਲ ਗੁਆਂਢ ਦਾ ਪਰਲੇ ਪਾਸੇ, 5-7 ਛੱਡ ਕੇ ਘਰ, ਇਹਦਾ ਘਰ ਆ ਉਹਦੇ ਆ। ਉਹਨੇ ਕਿਹਾ ਮੇਰਿਆ ਪੁੱਤਰਾ ਇਹ ਜਿੱਥੇ ਬੱਚੇ ਉੱਥੇ ਹੀ ਕਬੂਤਰ ਲਾ, ਮੈਨੂੰ ਉਹਦੇ ਘਰ ਲੈ ਚੱਲ, ਮੈਨੂੰ ਮੁੰਦਰਾ ਉਹਦੇ ਘਰ ਲੈ ਚੱਲ, ਆਪਣਾ ਕਬੂਤਰ ਇਹਦੇ ਘਰ 'ਚ ਆ, ਬੱਚੇ ਉਸ ਕਬੂਤਰ ਦੇ ਆ। ਉਹਨੇ ਕਿਹਾ ਬਾਬਾ ਜੀ ਤੁਸੀਂ ਕਿਵੇਂ ਅੰਦਾਜ਼ਾ ਲਾ ਲਾ? ਉਹਨੇ ਕਿਹਾ ਸਾਡੇ ਘਰ ਜਮਾਏ ਅਸੀਂ, ਅਸੀਂ ਇਹਨਾਂ ਨੂੰ ਉੜਾ ਕੇ ਦੇਖਿਆ, ਇਹਨਾਂ ਨੂੰ ਬਾਜ਼ੀ ਛੱਡ ਕੇ ਦੇਖਿਆ, ਇਹ ਮੈਂ ਉੜਦੇ ਦੇਖ ਲਿਆ, ਮੈਂ ਗਰੰਟੀ ਦਿੰਦਾ ਮੇਰਾ ਕਬੂਤਰ ਨਾ ਨਿਕਲੇ ਤਾਂ ਮੇਰਾ, ਤੂੰ ਬੇਸ਼ੱਕ ਹੱਥ ਲਾ ਦੇ। ਅੱਛਾ ਜੀ। ਬਾਬਾ ਮੁੰਦਰ ਤੇ ਉਹ ਬਾਬਾ ਸੁਲੇਮਾਨ ਦੋਨੋਂ ਉਸ ਘਰ 'ਚ, ਪਰਦਾ ਤਾਂ ਹੈ ਨਹੀਂ ਸੀ, ਉੱਥੇ ਚਲੇ ਗਏ। ਉਹਨੇ ਕਿਹਾ ਬਈ ਉਹਦਾ ਬੱਚੇ ਆ ਤੇਰੇ ਉੜਦੇ ਦਾ ਮਾਂ ਪਿਓ ਦਿਖਾ ਕਿਹੜਾ? ਉਹਨੇ ਦਿਖਾਉਣ ਤੋਂ ਥੋੜ੍ਹਾ ਜਿਹਾ ਇੱਕ ਵਾਰੀ ਤਾਂ ਲੈ ਤੋਂ ਲਾਲ ਕੀਤਾ, ਬਾਅਦ 'ਚ ਉਹਦੇ ਉਹਨੇ ਕਿਹਾ ਸੀ ਕਿੱਥੇ ਆ ਅੰਦਰ ਕਾਬਕ 'ਚ ਆ, ਖੁੱਡੇ 'ਚ ਨਹੀਂ ਸੀ। ਅੰਦਰ ਜਾ ਕੇ ਦੇਖਿਆ ਤਾਂ ਲਾਲ ਚੀਨਾ ਕਬੂਤਰ ਉਹ ਜਿਹੜਾ ਬੱਚਿਆਂ ਦਾ ਪਿਓ ਸੀ, ਬੱਚੇ ਕੱਢੀ ਬੈਠਾ ਛੋਟੇ ਛੋਟੇ। ਤੇ ਬਾਬੇ ਸੁਲੇਮਾਨ ਨੇ ਕਿਹਾ ਇਹ ਪੁਲਵਾਲਾ ਹੁਣ ਲੈਂਦੇ ਨਹੀਂ ਅਸੀਂ ਤੇਰੇ ਕੋਲ, ਤੂੰ ਹਰਕਤ ਤਾਂ ਗੰਦੀ ਕੀਤੀ ਆ, ਇਹ ਤੂੰ ਪੁਲਵਾਲਾ, ਇਸ ਦੌਰਾਨ ਦੋ ਆਂਡੇ ਦੀ ਲਾ ਲਊਗੀ ਮਾਦੀ, ਉਹ ਵੀ ਰੱਖ ਲਈ ਤੇ ਕਬੂਤਰ ਮੁੰਦਰ ਨੂੰ ਵਾਪਸ ਕਰ ਦੇ। ਸਮਝ ਮੇਰੀ ਬਾਤ? ਤੂੰ ਬੇਈਮਾਨੀ ਹੋ, ਇਹ ਜੀ ਮੈਨੂੰ ਮਿਸਾਲ ਦੱਸੋ ਪਾਕਿਸਤਾਨ ਦੀ ਕੋਈ ਹੋਵੇ ਤਾਂ ਮੈਨੂੰ ਦੱਸ। ਨਹੀਂ ਜੀ ਉਸਤਾਦ ਜੀ, ਇੱਦਾਂ ਦੀ ਕੋਈ ਮਿਸਾਲ ਨਹੀਂ। ਅੱਜ ਕੱਲ੍ਹ ਤਾਂ ਉੜਦਾ ਫੜ ਲੈਂਦੇ ਤੇ ਲੁਕੋ ਲੈਂਦੇ ਨੇ, ਦੱਸਦੇ ਨਹੀਂ ਸਵੇਰੇ ਛੱਡਣਾ। ਇਸ ਵਾਸਤੇ ਬਾਬਾ ਹੈਦਰ ਜਿਹੜਾ ਨਾ ਜੀ, ਉਹ ਬਹੁਤ ਕਾਰੀਗਰ ਉਸਤਾਦ ਸੀ ਜੀ। ਬਾਬੇ ਹੈਦਰ ਦੀਆਂ ਯਾਦਾਂ ਜਿਹੜੀਆਂ ਨਾ ਜੀ, ਇੱਕ ਤਹਿਸੀਲ ਕੱਸੋ ਵਾਲੇ, ਤਹਿਸੀਲ ਚੀਚਾਵਤ ਦੀਆਂ ਯਾਦਾਂ ਨੇ। ਵੈਸੇ ਇਹ ਦੋਨੋਂ ਬੰਦੇ ਜਿਹੜੇ ਨਾ, ਇਹ ਤਹਿਸੀਲ ਚੀਚਾਵਤ ਨੇ ਹੱਦ ਤੱਕ ਨਹੀਂ ਬਾਦੀ ਛੱਡੀ ਇਹਨਾਂ ਨੇ, ਇਹ ਪੂਰੇ ਪੰਜਾਬ ਦੇ ਵਿੱਚ ਛੱਡੀਆਂ ਨੇ, ਪੂਰੇ ਪੰਜਾਬ 'ਚ। ਆਹ ਜਿਹੜੇ ਸਖੀ ਵਾਲੇ ਕਬੂਤਰ ਸੀ ਨਾ, ਜੋ ਬੜਾ ਮਸ਼ਹੂਰ ਹੋਏ, ਇਹ ਬਾਬੇ ਸੁਲੇਮਾਨ ਵਾਲੇ ਸੀ। ਜਿਹੜੇ ਅਜ਼ੀਜ਼ ਡੋਗਰ ਦੇ ਕੋਲ ਕਬੂਤਰ ਸੀ, ਉਹ ਬੂਰੇ ਵਾਲੇ, ਉਹ ਡੋਗਰਾ ਵਾਲੇ, ਇਹ ਵੀ ਬਾਬੇ ਸੁਲੇਮਾਨ ਨੇ ਦਿੱਤੇ ਸੀ। ਜਿਹੜੇ ਬੰਦੇ ਇਸ ਵੇਲੇ ਕੋਈ ਰੱਖੀ ਬੈਠੇ ਬਲੀਡ, ਇਹਨਾਂ ਕਾਂਤਰਿਆਂ ਹੁਣ ਕੱਲ੍ਹ ਫਲ ਰੱਖ ਲਿਆ, ਕੁਝ ਰੱਖ ਲਿਆ, ਬੇਸਿਕਲੀ ਇਹ ਕਬੂਤਰ ਬਾਬੇ ਸੁਲੇਮਾਨ ਨੇ ਪ੍ਰੋਵਾਈਡ ਕੀਤੇ ਸੀ, ਦਿੱਤੇ ਸੀ, ਹੱਥੀਂ ਦਿੱਤੇ ਸੀ। ਲੇਕਿਨ ਇਹ ਵੀ ਗੱਲ ਯਾਦ ਕਰ ਲਓ, ਠੱਗੀ ਨਾ ਖਾ ਲੈਣਾ। ਹੁਣ ਅਗਰ ਪਰ ਹੈ ਤਾਂ ਇਹਨਾਂ ਕਾਂਤਰਿਆਂ ਜਾਂ ਕੱਲ੍ਹ ਫਲ ਬਾਬੇ ਸੁਲੇਮਾਨ ਨੂੰ ਕਹਿ ਸਕਦੇ ਹੋ, ਹੋਰ ਕੋਈ ਕਿਸੇ ਕੋਲ ਐਸਾ ਕਬੂਤਰ ਨਹੀਂ ਜਿਹੜਾ ਕਹਿੰਦਾ ਬਾਬੇ ਸੁਲੇਮਾਨ ਤੋਂ ਲਿਆ ਸੀ। ਇਹ ਕੁੱਕੀ ਹੈਗੀ ਆ ਬਈ, ਹੁਣ ਜਦੋਂ ਬਾਬਾ ਸੁਲੇਮਾਨ ਬੂਰੇ ਵਾਲੇ ਆਇਆ ਨਾ ਜੀ, ਉਹ ਜਿਹੜੇ ਕੋਲ 2-4 ਸੀ ਕਾਲੇ ਨੂੰ ਪਹਿਲਾਂ ਦਿੱਤੇ, ਲੇਕਿਨ ਜਦੋਂ ਬਾਬਾ ਉੱਥੋਂ ਕੂਚ ਕਰਕੇ ਇੱਥੇ ਮੁਸ਼ਕਿਲ ਆਇਆ ਨਾ ਜੀ, ਉਸ ਵੇਲੇ ਕਬੂਤਰ ਲੈ ਕੇ ਨਹੀਂ ਆਇਆ। ਕਿਉਂ ਕਿਉਂ ਲੈ? ਮੈਂ ਦਲੀਲ ਨਾਲ ਗੱਲ ਕਰਨ ਲੱਗਾ। ਮੈਨੂੰ ਬਾਬੇ ਸੁਲੇਮਾਨ ਨੇ ਕਿਹਾ ਕਿ ਰਾਜਾ ਜ਼ਫਰ 38 ਬਾਰਾਂ ਤਹਿਸੀਲ ਚੀਚਾ ਪਤਨ ਮੇਰਾ ਸ਼ਾਗਿਰ ਦਾ ਨੰਬਰਦਾਰ, ਨੰਬਰਦਾਰ, ਅੱਲਾ ਉਹਦੀ ਸਿਹਤ ਦੇਵੇ, ਤੰਦਰੁਸਤ ਦੇ, ਬਿਮਾਰ ਨੇ, ਉਹਨੂੰ ਆਪਾਂ ਕਬੂਤਰ ਚੰਗੇ ਦੇਣੇ। ਮੈਂ ਕਿਹਾ ਮੇਰੇ ਕੋਲ ਜਿਹੜੇ ਤਾਂ ਚੰਗੇ, ਉਹਨਾਂ ਨੇ ਉਹ ਦੋ ਜੋੜੇ ਮੇਰੇ ਕੋਲ ਲੈ ਕੇ ਜ਼ਫਰ ਨੂੰ ਦਿੱਤੇ, ਰਾਜੇ ਜ਼ਫਰ ਨੂੰ। ਇਹਦਾ ਮਤਲਬ ਇਹ ਆ ਵੀ ਅਗਰ ਬਾਬੇ ਕੋਲ ਉਦੋਂ ਉਹ ਕਬੂਤਰ ਹੁੰਦੇ
जेड़े जफर याद करता परी कबूतरी बाबे के कबूतरां दी सी ओ हुंदे ते बाबा कदी भी ना मेरे को लै के दिंदा ओदा शगिर से अपने कोलों दे देने सी जी बिल्कुल बाबा जिस थले कूच करके आया उहनूं उदों बुढ़ापा भी आ गया सी ते कबूतर भी छड्डदे सी हैदर दे कोल उदों कबूतर टामे टामे सगे हाँ जी उदों बाबे हैदर दे कोल सुलेमान दे कोल कबूतर खत्म हो गया सी इस वास्ते ये दोनों उस्ताद ये दोनों बुजुर्ग साडे अल्लाह इहनां नूं फरदौस अता फरमाए ये किसे तारफ दे मुहताज नहीं ये पुछण वास्ते गल्लां वी साडे बुजुर्गां दी कोई कमालत दसो ते ओह मैं अपने जो जिन्ना कि मेरा मुशाहदा सी मैं इहनूं दस दित्ती आ ये बल्ला मेरा पुत्रा गल्लां हकीकत ते मबनी आ ना मैनूं बनावट करन दी आदत आ अच्छा हुण देखो ना जे इक होर नवां रवाज पै गया तुसीं तां चैनल ते जांदे हो आ काले लत्त दिखण लग लत्तां कालियां देखो जी हां जी ਇਹਦਾ ਵੀ ਕੋਈ ਹਕੀਕਤ ਨਹੀਂ ਉਹਨਾਂ ਪੁੱਤਰੇ ਗੈਰਤ ਕੋਈ ਨਹੀਂ ਮੈਂ ਤੁਹਾਨੂੰ ਬੁਝਾਦਾ ਹਾਂਜੀ ਇਹਨਾਂ ਦੇ ਬੇਟਾ ਕੂਤਰ ਬੰਦਾ ਬੁੜੀ ਰਿਸ਼ਤੇਦਾਰੀ ਕਰਦਾ ਵੀ ਬੱਚੀ ਦੇਖੋ ਬਈ ਇਹ ਮਾਸ਼ਾਅੱਲਾ ਬੱਚੀ ਸੋਹਣੀ ਹੈ ਕਦ ਕਾਠ ਠੀਕ ਹੈ ਠੀਕ ਹੈ ਜੀ ਉਹ ਕਹਿੰਦੇ ਕੋਈ ਪੈਰ ਵੀ ਦੇਖਦਾ ਕਿਸੇ ਦੇ ਹੈ ਰਿਸ਼ਤਾ ਕਰਨ ਲੱਗਾ ਨਹੀਂ ਅੱਛਾ ਕਬੂਤਰ ਦੇਖੋ ਮੋਰਾ ਬੜਾ ਅੱਛਾ ਬੀਬੀਤਰ ਬੱਕਰੀ ਤਰ੍ਹਾਂ ਮੋਰਾ ਹੈਗਾ ਨੋਕ ਬੜੀ ਅੱਛੀ ਹੈ ਸਿਰ ਬੜਾ ਮੋਟਾ ਵਾ ਕੈਂਡਾ ਬੜਾ ਅੱਛਾ ਲੱਕ ਬੜਾ ਬਰੀਕ ਹੈ ਪੈਰ ਬਰੀਕ ਹੈ ਫੈਦਰ ਬਰੀਕ ਹੈ ਤੀਲ ਬਰੀਕ ਇਹ ਚੀਜ਼ਾਂ ਦੇਖਦੇ ਆ ਪੈਰ ਕਾਲੇ ਨਵਾਂ ਰਿਵਾਜ ਆ ਗਿਆ ਇਹ ਜਿਹੜੇ ਬੰਦੇ ਠੱਗੀ ਠੋਰੀ ਵਾਲੇ ਨਾ ਜੀ ਇਹਨਾਂ ਨੂੰ ਹੋਰ ਹੁਣ ਕੋਈ ਲੱਭਦੀ ਨਹੀਂ ਗੱਲ ਹੁਣ ਇਹ ਕਾਲੇ ਪੈਰਾਂ ਦੇ ਲੋਕਾਂ ਨੂੰ ਮਗਰ ਲਾਤਾ ਉਹ ਖੁਦਾ ਪਾਕ ਦੀ ਕਸਮ ਖਾ ਕੇ ਕਹਿੰਦਾ ਅਗਰ ਮੈਨੂੰ ਡੋਗਰ ਵਾਲੇ ਟੂਰਨਾਮੈਂਟ ਹੋ ਰਿਹਾ 41 'ਚ 70 ਕਬੂਤਰ ਉੱਡ ਰਹੇ ਨੇ ਕੋਈ ਜਿੱਤਣ ਵਾਲਾ ਕਬੂਤਰ ਪੈ ਰਿਹਾ ਕਾਲਾ ਪੈਰਾਂ ਦਾ ਆਖ ਹੋਵੇ ਮੈਂ 10 ਕਿਲੋ ਮਠਿਆਈ ਖਿਲਾਵਾਂ ਨਹੀਂ ਜਿੱਤਦੇ ਕਾਲੇ ਪੈਰਾਂ ਨਾਲ ਮੈਂ ਪੁਲਿਸ ਸੀ ਜਦੋਂ ਤੇ ਮੈਂ ਬਾਜਰਾ ਭੇਜਦਾ ਸੀ ਉੱਥੋਂ ਲਾਹੌਰੋਂ ਆਪਣੇ ਕਬੂਤਰਾਂ ਨੂੰ ਉਹ ਮੇਰੇ ਛੋਟੇ ਭਾਈ ਪਾ ਦਿੰਦੇ ਸੀ ਕਬੂਤਰਾਂ ਨੂੰ ਉਹ ਧੁੱਪੇ ਕਬੂਤਰ ਰਹਿੰਦੇ ਸੀ ਜਦੋਂ ਮੈਂ ਆਉਣਾ ਕਾਲੇ ਪੈਰ ਤੇ ਕਾਲੇ ਨੋਕਾਂ ਦੇ ਤਾਂ ਪਰਵਟੇ ਵੀ ਲਾਲ ਸੂਏ ਕਰ ਲੈਣੇ ਹੁਣ ਉਹ ਕੋਈ ਨਸਲ ਸੀ ਖੁਸ਼ਕੀ ਤੂੰ ਗੱਲ ਸੁਣ ਮੇਰੀ ਕਾਲਾ ਪੈਰ ਕੋਈ ਬਲੀਡ ਨਹੀਂ ਹੈਗੀ ਐਵੇਂ ਫਜ਼ੂਲ ਗੱਲਾਂ ਨੇ ਹੁਣ ਬੰਦੇ ਭੱਜਦੇ ਆ ਕਰਾਚੀ ਸਿੰਧ ਦੇ ਇੱਧਰ ਦੇ ਉਹ ਕਾਲੇ ਪੈਰ ਉਹ ਕਾਲੇ ਪੈਰ ਤਾਂ ਪਾਲਿਸ਼ ਕਰ ਲਓ ਹੈ ਕਾਲੇ ਪੈਰ ਕੋਈ ਹਕੀਕਤ ਨਹੀਂ ਗੀ ਇਸ ਵਾਸਤੇ ਬਚ ਜਾਓ ਇਹਨਾਂ ਕਾਲੇ ਪੈਰਾਂ ਤੋਂ ਕਾਲੇ ਬੰਦਿਆਂ ਤੋਂ ਨਾ ਬਚੋ ਕਾਲੇ ਤਾਂ ਅੱਲਾਹ ਪਾਕ ਦੀ ਦੇਣ ਆ ਨਾ ਜੀ ਦੇਖੋ ਨਾ ਜੀ ਇੱਕ ਚੀਜ਼ ਆ ਹੁਣ ਬੰਦੇ ਅੱਜ ਮੈਂ ਕੱਲ੍ਹ ਸੁਣੀ ਰਾਤੀ ਗੱਲ ਵੀ ਕੋਈ ਤਹਿਸੀਲ ਆਰਫ ਵਾਲੇ ਕੋਈ ਚਾਰ ਪਰੇ ਕਬੂਤਰ ਬਣਾ ਰਹੇ ਨੇ ਕਿ ਜਿਹਨੇ ਤਿੰਨ ਪਰ ਕਬੂਤਰ ਦੇ ਬਰਾਬਰ ਹੁੰਦੇ ਚੌਥਾ ਉਹ ਬਰਾਬਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿਆ ਮੁਮਕਿਨ ਹੈ ਅੱਲਾਹ ਪਾਕ ਨੇ ਅਗਰ ਕਿਸੇ ਨੂੰ ਸਾਨੂੰ ਦੋ ਲੱਤਾਂ ਦਿੱਤੀਆਂ ਦੋ ਬਾਹਾਂ ਦਿੱਤੀਆਂ ਪੰਜ ਪੰਜ ਸਾਨੂੰ ਉਂਗਲਾਂ ਦਿੱਤੀਆਂ ਤੇ ਜੇ ਕੋਈ ਛਾਂਗਾ ਹੋਊ ਤਾਂ ਲੱਖਾਂ 'ਚ ਖਾਊਗਾ ਕੋਈ ਛੇਵੀਂ ਉਂਗਲੀ ਅਗਰ ਮਸਨੂਈ ਤਰੀਕੇ ਨਾਲ ਬਣਾ ਕੇ ਛਾਂਗਾ ਬਣਨਾ ਚਾਹੇ ਬਣ ਸਕਦਾ ਨਹੀਂ ਬਣਦਾ ਇਸ ਵਾਸਤੇ ਅੱਲਾਹ ਵਾਸਤੇ ਜਾਣਦੇ ਕਬੂਤਰ ਦੇ 10 ਪਰ ਹੁੰਦੇ ਆ ਇਹ 10 ਪਰਾਂ ਦਾ ਪ੍ਰਵਾਸ ਕਰਦਾ ਬਾਕੀ ਬਗਲਾਂ ਦੇ ਪਰ ਹੁੰਦੇ ਆ ਜੇ ਤੁਸੀਂ 11 ਬਣਾਉਣ ਦੀ ਕੋਸ਼ਿਸ਼ ਕੀਤੀ ਉਹ ਖੁਦਾ ਵਾਸਤੇ ਜਾਣਦੇ ਹੋ ਸ਼ਿਰਕ ਹੈ ਗੁਨਾਹ ਹੈ ਇਹ ਨਹੀਂ ਬਣ ਸਕਦਾ ਐਵੇਂ ਫਜ਼ੂਲ ਗੱਲਾਂ ਨਾ ਕਰੋ ਉਹਦੀ ਮੋਰੀ ਕਿੱਥੋਂ ਕਰੋਗੇ ਉਸ ਪਰ ਦੀ ਜਾਂ ਤਾਂ ਸੁਰਮਾ ਪਾ ਦਿਓ ਕਿਸੇ ਮੋਰੀ ਕਰਕੇ ਕੋਈ ਵਰਮੇ ਨਾਲ ਤੇ ਚਲੋ ਆਪੇ ਭਰ ਹੋਊ ਪੈਗਾ ਇਸ ਵਾਸਤੇ ਇਹ ਸਭ ਝੂਠ ਆ ਕਾਲੇ ਲੱਤਾਂ ਵਾਲਾ ਜਿਸ ਘਰ 'ਚ ਕਬੂਤਰ ਦੇਖਣ ਹੀ ਨਾ ਜਾਓ ਬਸ ਜਾਂ ਮੇਰੇ ਨਾਲ ਮੁਨਾਜ਼ਰਾ ਕਰਿਆ ਕਿ ਕੱਲ੍ਹ ਤੱਕ ਮੈਨੂੰ ਜਿੱਤਿਆ ਕਬੂਤਰ ਕਿਸੇ ਪਾਕਿਸਤਾਨ ਦੇ ਕਿਸੇ ਕੋਨੇ 'ਚ ਵੀ ਆਹ ਕਬੂਤਰ ਡਾਕੜੇ ਜਿੱਤਿਆ ਸੀ ਤੇਰੇ ਪੈਰ ਕਾਲੇ ਉਹ ਖੁਦਾ ਦੇ ਬੰਦੇ ਮੂੰਹ ਕਾਲਾ ਨੀਲੇ ਪੈਰ ਕੋਈ ਅੱਲਾਹ ਦਾ ਖੌਫ ਕਰੋ ਬਸ ਕੋਈ ਹੋਰ ਗੱਲ ਬੇਟਾ ਦੱਸ ਨਹੀਂ ਉਸਤਾਦ ਜੀ ਇੱਕ ਮਾੜੀ ਗੱਲ ਦੱਸ ਦਿਓ ਜਿਹੜੇ ਕਾਲੇ ਕੋ ਕਬੂਤਰ ਸੀ ਕਾਲੇ ਸਲੀਮ ਕੋਲ ਇਹਨਾਂ ਦਾ ਇੱਥੇ ਤੁਸੀਂ ਕੋਈ ਉੱਡੇ ਉਡਾਏ ਕੋਈ ਕਾਰਨ ਨਹੀਂ ਉਹ ਅਸਲ ਦੇ ਜਿਸ ਥੱਲੇ ਉਹ ਫੌਤ ਹੋ ਗਿਆ ਕਬੂਤਰ ਵੀ ਨਾਲ ਫੌਤ ਜੀ ਕਾਲਾ ਬੜਾ ਮਹਿਮਾਨ ਨਵਾਜ਼ ਸਾਡਾ ਦੋਸਤ ਸੀਗਾ ਜੀ ਅੱਛੇ ਕਬੂਤਰ ਸੀਗੇ ਮਤਲਬ ਇਹ ਇੱਕ ਮੇਰੀ ਉਹਨੇ ਬੜੀ ਮਦਦ ਕੀਤੀ ਮੈਨੂੰ ਭੁੱਲੀ ਨਹੀਂ ਕਿਸੇ ਜ਼ਮਾਨੇ 'ਚ ਬਹੁਤ ਪੁਰਾਣੀ ਬਾਤ ਹੈ ਤਹਿਸੀਲ ਚੀਚਾ ਬਤਰੀ ਤਾਂ ਤਹਿਸੀਲ ਬੂਰੇ ਵਾਲੇ ਦੀਆਂ ਬਾਦੀਆਂ ਲੱਗ ਗਈਆਂ ਅੱਧ ਦੀਆਂ ਤਹਿਸੀਲ ਬੂਰੇ ਤਾਂ ਤੁਸੀਂ ਅੱਧ ਦੀਆਂ ਬਾਦੀਆਂ ਅੱਧ ਦੀਆਂ ਅੱਧ ਕੀਤਾ ਸ਼ੇਖ ਫਾਦਲ ਅੱਧ ਆ ਗਿਆ ਅਸੀਂ ਬਾਦੀ ਛੱਡਣ ਲੱਗ ਪਏ ਤੇ ਕਾਲੇ ਦੇ ਕੋਲ ਬਾਬੇ ਸੁਲੇਮਾਨ ਵਾਲੇ ਕਬੂਤਰਾਂ 'ਚੋਂ ਇੱਕ ਦਾ ਨਾਂ ਤੱਪੜ ਸੀ ਸੁਣ ਲੈਣਾ ਗੱਲ ਮੈਂ ਕਿਹਾ ਕਾਲਿਆ ਬਈ ਕੀ ਕਰਨਾ ਵਾ ਕਹਿੰਦਾ ਤੱਪੜ ਮੈਂ ਕਿਹਾ ਜਿਹਦਾ ਨਾਂ ਹੀ ਤੱਪੜ ਹੈ ਕੀ ਤੱਪੜ ਨੇ ਕੀ ਕਰ ਲੈਣਾ ਕਹਿੰਦਾ ਚੁੱਪ ਕਰ ਦਿਓ ਲਓ ਜੀ ਬਾਦੀ ਛੱਡਣੀ ਸ਼ੁਰੂ ਕਰ ਦਿੱਤਾ ਜਦੋਂ ਅਸੀਂ ਮੁੱਠ ਲਾਈਏ ਉਹਨਾਂ ਦਾ ਦੌੜ ਜਾਏ ਤੇ ਸਾਡਾ ਤੱਪੜ ਛੱਤਰੀ ਖੜੀ ਕਰੀ ਗੇੜਾ ਕੱਢ ਬਹਿ ਜਾਓ ਬਾਦੀ ਜਿੱਤ ਜਾਈਏ ਮੁੜ ਕੇ ਉਹ ਉੱਥੇ ਰੌਲਾ ਪੈ ਗਿਆ ਸ਼ੇਖ ਫਾਦਲ ਸਾਨੂੰ ਉਹਨਾਂ ਨੇ 100 ਚੱਕ 'ਚ ਮੁੰਤਕਲ ਕਰ ਦਿੱਤਾ ਆ 100 ਚੱਕ ਜਾਂ 100 ਦੀ ਪੁਲੀ ਜਿੱਥੇ ਮਸ਼ਹੂਰ ਆ 100 ਰਾਜਿਆਂ ਵਾਲਾ ਉੱਥੇ ਉੱਡਣੇ ਸ਼ੁਰੂ ਹੋ ਗਏ ਕਬੂਤਰ ਜਿਸ ਵੇਲੇ ਉਹਨਾਂ ਨੂੰ ਚੰਗੇ ਚੰਗੇ ਲਿਆਉਣ ਲੱਗ ਪਏ ਜੀ ਤੇ ਉਹ ਤੱਪੜ ਦੇ ਉੱਡਣਾ ਸ਼ੁਰੂ ਕਰ ਦੇਣਾ ਕਸਮ ਖੁਦਾ ਦੀ 2:30 ਵਜੇ 3 ਵਜੇ ਜਿਸ ਵੇਲੇ ਉਹਨਾਂ ਦਾ ਹਰਨਾ ਨਾ ਜੀ ਬਹਿ ਕੇ ਜੀ ਤੇ ਅਸੀਂ ਛਤਰੀ ਲੈਣ ਤੱਪੜ ਨੇ ਗੇੜਾ ਕੱਢਣਾ ਬਹਿ ਜਾਣਾ ਉਹਨਾਂ ਨੇ ਮੁਖਾਲ ਉਹਨਾਂ ਨੇ ਇਹ ਸਮਝਣਾ ਬਈ ਇਹਦੇ ਕੋਲ ਉੱਡਦਾ ਹੀ ਇੰਨਾ ਲੇਕਿਨ ਉਹ ਬਹਿਣ ਦਾ ਚੰਗਾ ਸੀ ਉਹ ਮੇਰੀ ਗੱਲ ਇੱਕ ਸੁਣ ਲਓ ਦੂਸਰੇ ਦੋਸਤ
जेडे कबूतर बहर उड़ते हैं ना जी, जेडे कबूतर घर घट उड़न गए बहर उ चंगे उड़ते होंगे, जिन्हें घर उड़ना ना वो बहर नहीं बजरदा होंगे कभी भी। इस वास्ते एवें ना पंगे लवो पुठे, तो जेडे ना गल्ला मैं तुम्हें कीतियाँ हकीकत मबनी गल्ला, तो इन्हें काले पैरों तो बचो। कि काला पैर वाला कोई बंदा अगर देखना आए ना जी, तो साढ़े को है नहीं काले पैर। अच्छा उस्ताद जी, एक तुहाडे ते सवाल है कि जेडे अजकल जोड़े लाते हैं काफ़ी, मैं सुने इंटरव्यू पिछले भी पहले झोली का पट्ठा हो, दूजी झोली की पट्ठी हो, आपस चला के एक ब्लैड बना दे। देखो पहले जमाने सारे बुजुर्ग इतने करते सी, जो कबूतर एक नसल के रखने हो ना जी, तो असली नसली कबूतर के पट्ठा पट्ठी अगले अगले पिछले झोली का रख के उन्होंने नसल कशी वास्ते अपने घर को मजबूत रखने वास्ते, अपनी नसल कशी को कायम रखने वास्ते वो कर लेंगे। हूँ लोगों ने पहले कबूतर इन्ने इन बलीड हो गए ने, हूँ किसी ने की करने हैं। ये तो कोई प्योरिटी कबूतर हो, खालस हो, प्यो भी खालस हो, मां मला के चलो भी अगली झोली के पिछले रख लो। हाँ। जब ना प्यो का पता ना मां का पता की किदा रख की करोगे रख नहीं बन सकते जी। एक गल दूसरी गल जो हम लोग हिंदुस्तान चो बंदे कहते जी मैं लिया है, हिंदुस्तान च कबूतर सीधे छड़न वाले, सीधे घर वाले है नहीं गए, जेडे इतने पाकिस्तान आंदे आए राणा गजनफर लैके आया, वो दस सकता है कि भी वो क्योंकि किसी मैदान ग्राउंड च नहीं नजर आया नहीं। जो इंडिया जो वो अपने कबूतर से ना उदो तो पंजाब की बड़ा नामवर खिलाड़ी से, हूँ वो जदों जदों के मिक्स किए सियाने तो बन गए हो गए, क्योंकि इंडिया ने कबूतर सियाण तो बड़ी है, प्रवाद भी है लेकिन सीधे छड़ के अड्डे तो नहीं। तो इस वास्ते मैं समझना बी जे इंडिया कबूतर कह दें बंदे कि मैं अंडे लिया, मैं बच्चे लिया, हकीकत ना कोई थल लगने ठीक हो गया जी। ਹੋਰ ਤੁਸੀਂ ਕੋਈ ਸਾਨੂੰ ਗੱਲ ਦੱਸਣਾ ਚਾਹੁੰਦੇ ਦੱਸ ਦਿਓ। ਬਸ ਅੱਜ ਤੱਕ ਉਹਨਾਂ ਦਾ ਨਾਂ ਕਾਇਮ ਆ, ਔਰ ਇਨਸ਼ਾਅੱਲਾ ਹਰਦੀ ਸਾਡੀ ਜਿੰਨਾ ਜ਼ਿੰਦਗੀ ਆ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਰਹਾਂਗੇ ਔਰ ਕਰਾਂਗੇ। ਸਾਡਾ ਉਹਨਾਂ ਨਾਲ ਸਾਡਾ ਅਸੀਂ ਮੈਂ ਕੋਈ ਕਬੂਤਰ ਨਹੀਂ ਲਿਆ, ਨਾ ਬਾਬੇ ਹੈਦਰ ਤੋਂ ਲਿਆ, ਨਾ ਬਾਬੇ ਸੁਲੇਮਾਨ। ਤੁਹਾਡੇ ਕੋਲ ਮੈਂ ਕੋਈ ਇੰਟਰਵਿਊ ਸੁਣਿਆ ਕਲਫ, ਦੂਸਰਾ ਕਲਫ ਵਾਲੀ ਬਲੇਡ ਦੇ ਬਾਰੇ ਦੱਸ ਦਿਓ, ਸ਼ੇਰਨੀ ਅਤੇ ਜਿਹੜੀਆਂ ਕਬੂਤਰੀਆਂ ਉੱਡੀਆਂ, ਅਤੇ ਜਿਹੜੇ ਕਾਂਤਰੀ ਬਲੇਡ ਤੁਸੀਂ ਦੱਸ ਦਿਓ। ਉਹ ਕਬੂਤਰ ਇਹਨਾਂ ਨੇ ਦਿੱਤੇ ਨਹੀਂ ਸਨ ਜੀ, ਉਹ ਦਿੱਤੇ ਸੀ ਚੌਧਰੀ ਨਿਆਜ਼ ਗੁੱਜਰ ਨੰਬਰਦਾਰ ਨੇ ਜੀ। ਉਹ ਕਬੂਤਰ ਰਾਣੇ ਸ਼ਾਹ ਦੀ ਵਾਲਾ ਕਬੂਤਰ ਰਾਣੇ ਮਨਜ਼ੂਰ ਦਾ ਉਹਦੇ ਹੱਥ ਆ ਗਿਆ ਸੀ। ਅੱਗੇ ਮੈਂ ਤੁਹਾਨੂੰ ਤਫਸੀਲ ਦੱਸੀ ਹੈ, ਉਹਦੀ ਬਲੀਡ ਸੀ ਇਹ ਕਾਂਤਰੇ ਦਾ ਸਾਰੇ, ਬਾਬੇ ਸੁਲੇਮਾਨ ਨੇ ਜਾਂ ਹੈਦਰ ਨੇ ਉਹ ਹੱਥ ਨਾਲ ਨਹੀਂ ਦਿੱਤੇ ਸੀ ਜੀ, ਉਹ ਆਪਣੇ ਸ਼ਗਿਰਦ ਨੂੰ ਦਿੱਤਾ, ਹੈਦਰ ਨੂੰ, ਵਲੀਏ ਨੂੰ, ਵਲੀਏ ਨੇ ਦਿੱਤਾ ਆਪਣੇ ਭਰਾ ਫਜ਼ਲ ਨੂੰ, ਫਜ਼ਲ ਤੋਂ ਰਾਣੇ ਮਨਜ਼ੂਰ ਕੋ ਆ ਗਿਆ, ਰਾਣੇ ਮਨਜ਼ੂਰ ਤੋਂ ਨਿਆਜ਼ ਨੰਬਰਦਾਰ ਨੇ ਆ ਗਿਆ, ਇਹ ਇੱਦਾਂ ਬਣੇ ਸੀ ਹੱਥੀ ਨੇ। ਮੈਂ ਉਹਨਾਂ ਦੀ ਜਿੰਨਾ ਉਹਨਾਂ ਦੇ ਬਾਰੇ 'ਚ ਅੱਛੀ ਰਾਏ ਦਿੰਦਾ, ਅੱਜ ਉਹਨਾਂ ਦੇ ਕਬੂਤਰ ਮੈਂ ਕਹਿੰਦਾ ਲੋਹੇ ਦੇ ਕਬੂਤਰ ਆ ਬਿਲਕੁਲ, ਅਗਰ ਕਬੂਤਰ ਕਿਸੇ ਕਬੂਤਰ ਸਖਤਿਆਈ ਨਹੀਂ ਨਾ ਹੈਗੀ, ਉਹ ਬਾਬੇ ਸੁਲੇਮਾਨ ਦਾ ਕਬੂਤਰ ਜੱਟਾਂ ਦਾ ਕਬੂਤਰ ਨਹੀਂ ਹੋ ਸਕਦਾ, ਜਿਹਨਾਂ ਕਬੂਤਰ ਸਖਤਿਆਈ ਉਹ ਜੱਟਾਂ ਦੇ ਕਬੂਤਰ। ਬਸ ਦੇਖਣਾ ਹੁਣ ਬੂਰੇ 'ਚ ਅਜ਼ੀਜ਼ ਜੋਗਰ ਤਲਾਸ਼ ਕਰ ਰਹੇ ਹੋ, ਉਹ ਅਜ਼ੀਜ਼ ਜੋਗਰ ਪੜਦਾ ਹੀ ਨਹੀਂ ਸੀ, ਉਹਦੇ ਮੁੱਠ ਲਾ ਦੇਣੀ ਬਦਾਮ ਕੋਲ ਸ਼ਾਮ ਤੱਕ ਉੱਡੀ ਜਾਣਾ, ਲੇਕਿਨ ਅਖੀਰ ਜਿੱਤ ਜਾਣਾ। ਇਹ ਸਖਤ ਇੱਕ ਇਹ ਖੂਹ ਖੂਨ 'ਚ ਸਖਤਿਆਈ ਹੁੰਦੀ, ਆ ਕਾਲੇ ਪੈਰਾਂ 'ਚ ਸਖਤਿਆਈ ਕੋਈ ਨਹੀਂ। ਉਹ ਕਾਲੇ ਪੈਰ ਵਾਲਾ ਕੋਈ ਕਬੂਤਰ ਹੁੰਦਾ, ਇਹ ਤਾਂ ਕਾਂ ਦੇ ਪੈਰ ਕਾਲੇ ਹੁੰਦੇ, ਅਤੇ ਕਾਂ ਫੜ ਲਓ ਫਿਰ ਨਾਲ ਮਿਲਾ ਲਓ ਕਬੂਤਰ ਦੇ ਜੀ ਬਿਲਕੁਲ। ਇਹਨਾਂ ਦੇ ਸਿੱਧੇ ਦੇ ਸਰੀਰ ਕਬੂਤਰ ਪਰਵਰ ਨਾ ਪੈਦਾ ਹੋ ਸਕਦੇ, ਨਾ ਨਾ ਸਾਰੀ ਜ਼ਿੰਦਗੀ ਵੇਚਿਆ, ਸਾਰੀ ਜ਼ਿੰਦਗੀ ਦੋਸਤੀ ਨਿਭਾਈ, ਕੋਈ ਸ਼ਗਿਰਦ ਆ ਗਿਆ, ਕੋਈ ਤਲਕਲ ਆ ਗਿਆ, ਦੇਣਾ ਫਖਰ ਸਮਝੇ ਬਸ, ਇਸ ਤੋਂ ਉੱਤੇ ਕੋਈ ਗੱਲ ਨਹੀਂ ਬਿਲਕੁਲ। ਅੱਛਾ ਦੂਸਰੀ ਗੱਲ ਇਹ ਆ ਕਿ ਉਹਨਾਂ ਵਿੱਚ ਕੋਈ ਐਸਾ ਬਲ ਫਰੇਬ ਨਹੀਂ ਸੀ, ਬਾਬਾ ਹੈਦਰ ਕੌੜਾ ਬੰਦਾ ਸੀ, ਥੋੜ੍ਹਾ ਬਹੁਤ ਕੌੜਾ ਸੀ, ਉਹ ਸਖਤ ਬੀਜ ਦਾ ਬੰਦਾ ਸੀ, ਅਤੇ ਬਾਬਾ ਸੁਲੇਮਾਨ ਤਾਂ ਬੜਾ ਮਿੱਠਾ ਹੈ ਬਹੁਤ। ਹੁਣ ਤੁਸੀਂ ਅਗਰ ਉਹਦੇ ਸਾਖ ਬਾਹਰ ਰੱਖਣੀ ਆ, ਕਬੂਤਰ ਤਾਂ ਉਹ ਪੈਦਾ ਨਹੀਂ ਹੋ ਸਕਦੇ, ਲੇਕਿਨ ਤੁਸੀਂ ਕੋਈ ਆਪਣੇ ਹੁਣ ਆਪਣੇ ਬਲੀਡ ਤਿਆਰ ਕਰ ਲਓ। ਕਸਵਾਲ ਇੱਕ ਐਸਾ, ਦੋ ਚੀਚਾ ਵਤਨੀ, ਦੋ ਕਸਬੇ ਐਸੇ ਆ ਜਿੱਥੇ ਅਸਰਾਤ ਕਬੂਤਰਾਂ ਦੇ ਬਹੁਤ ਆ, ਇੱਕ ਹੜੱਪਾ, ਇੱਥੇ ਕਿਉਂ ਅਸਰਾਤ ਆ, ਇੱਥੇ ਬੜੇ ਬੜੇ ਨਾਮਵਰ ਖਿਲਾੜੀ ਹੋਏ, ਫੈਜ਼ ਪੱਟੀ ਇੱਥੇ ਹੋਇਆ, ਸ਼ਰੀਫ ਲਬਾਣੇ ਵਾਲਾ ਇੱਥੇ ਹੋਇਆ, ਮੰਦ ਮਾਥੀ ਇੱਥੇ ਹੋਇਆ, ਇਹ ਵਲੀਆ ਇੱਥੇ ਹੋਇਆ, ਇਹ ਮਰਾੜ ਇੱਥੇ ਹੋਇਆ, ਜ਼ਾਕਰੀ ਮਰਾੜ ਇੱਥੇ, ਜਿੰਨੇ ਮਰਾੜ ਇੱਥੇ ਹੋਏ, ਮਾਝੀ ਮਰਾੜ ਇੱਥੇ ਹੈ, ਅਤੇ ਇੱਧਰ ਆਈਏ ਨਾ ਕਸਵਾਲ 'ਚ, ਬਾਬੇ ਸੁਲੇਮਾਨ ਦੇ ਕਬੂਤਰ ਇੱਥੇ ਸੀ, ਬਾਬੇ ਹੈਦਰ ਦੇ ਕਬੂਤਰ ਇੱਥੇ ਸੀ, ਅਤੇ ਯਾਰ ਉਹਨਾਂ 'ਚੋਂ ਕੋਈ ਨਾ ਕੋਈ ਕਿਤੇ ਨਾ ਕਿਤੇ ਪਿਛਲਿਆ, ਡੁੱਡ ਗਿਆ, ਟਿੱਟਾ, ਕਿਸੇ ਨਾ ਕਿਸੇ ਕੋਲ ਬਲੱਡ ਹੈ ਜ਼ਰੂਰ ਆ, ਅਤੇ ਉਹ ਤਲਾਸ਼ ਕਰ ਲਓਗੇ ਤਾਂ ਤੁਹਾਡੀ ਕਬੂਤਰਬਾਜ਼ੀ ਕਾਇਮ ਹੋ ਜਾਏ। ਖੁਦਾ ਹਾਫਿਜ਼। ਅਸਲਾਮ ਵਾਲੇ ਦੋਸਤੋ, ਅੱਜ ਦੀ ਵੀਡੀਓ 'ਚ ਇਜਾਜ਼ਤ।